जी अस्सलाम वालेकुम व रहमतुल्लाहि व बरकातुहू। नाज़रीन, मैं हाँ हर्बल एसन चिश्ती। एक नवे पौधे की पहचान वास्ते ते नवे पौधे के फायदे दसण वास्ते थोड़ी खिदमत हाजिर हाँ। तो तुहानू अज असीं दसांगे कि इस पौधे के फायदे बारे दसांगे और इस पौधे की मुकम्मल तुहानू पहचान भी करवावांगे, तो ताकि जिथे भी तुहानू ये पौधा नज़र आए तुसीं आसानी नाल इसनू पहचान के ਤੇ ਤੁਸੀਂ ਇਸ ਦੇ ਫਾਇਦ ਹਾਸਲ ਕਰ ਸਕੋ ਔਰ ਤੁਸੀਂ ਇਸ ਤੋਂ ਮੁਕੰਮਲ ਇਸਤਫਾਦਾ ਹਾਸਲ ਕਰ ਸਕੋ। ਆਓ ਤੁਹਾਨੂੰ ਫੀਲਡ ਦੇ ਵਿੱਚ ਲੈ ਕੇ ਚੱਲਨੇ ਹੈ ਤਾਂ ਕਿ ਤੁਹਾਨੂੰ ਪਤਾ ਚੱਲੇ ਅਤੇ ਇੱਕ ਨਵੀਂ ਚੀਜ਼ ਦੇ ਬਾਰੇ ਤੁਹਾਨੂੰ ਅਸੀਂ ਦੱਸੀਏ। ਅਕਸਰ ਅਤਬਾ ਇਕਰਾਮ ਔਰ ਆਮ ਲੋਕਾਂ ਦੇ ਵਿੱਚ ਇਹ ਖਿਆਲ ਪਾਇਆ ਜਾਂਦਾ ਹੈ ਕਿ ਊਂਟ ਕਟਾਰਾ, ਮਤਲਬ ਇਸ ਨੂੰ ਜਿਗਰ ਕਟਾਰੇ ਨੂੰ ਹੀ ਊਂਟ ਕਟਾਰਾ ਬੋਲਦੇ ਨੇ, ਲੇਕਿਨ ਜਿਗਰ ਕਟਾਰਾ ਅਲੱਗ ਚੀਜ਼ ਹੈ, ਊਂਟ ਕਟਾਰਾ ਅਲੱਗ ਚੀਜ਼ ਹੈ। ਇਹ ਜਿਹੜੀ ਬੂਟੀ ਤੁਹਾਨੂੰ ਨਜ਼ਰ ਆ ਰਹੀ ਹੈ ਇਸ ਨੂੰ ਜਿਗਰ ਕਟਾਰਾ ਬੋਲਿਆ ਜਾਂਦਾ ਹੈ, ਇੰਗਲਿਸ਼ ਦੇ ਵਿੱਚ ਇਸ ਨੂੰ ਮਿਲਕ ਥੀਸਲ ਬੋਲਿਆ ਜਾਂਦਾ ਹੈ। ਅਮੂਮਨ ਇਹ ਜ਼ਿਆਦਾਤਰ ਪੋਠੋਹਾਰ ਦੇ ਇਲਾਕੇ ਦੇ ਵਿੱਚ ਪਾਈ ਜਾਂਦੀ ਹੈ। ਪੋਠੋਹਾਰ ਤੋਂ ਲੱਗ ਕੇ ਅਤੇ ਤਕਰੀਬਨ ਐਬਟਾਬਾਦ ਤੱਕ ਇਹ ਬੂਟੀ ਔਰ ਮਨਸੇਰਾ ਤੱਕ ਵੀ ਤਕਰੀਬਨ ਕੁਛ ਇਲਾਕਿਆਂ ਤੱਕ ਇਹ ਬੂਟੀ ਰੋਡ ਦੇ ਕਿਨਾਰੇ ਔਰ ਟ੍ਰੇਨ ਦੀ ਪਟੜੀ ਦੇ ਕਿਨਾਰੇ ਪਾਈ ਜਾਂਦੀ ਹੈ। ਇਸ ਬੂਟੀ ਨੂੰ ਮਿਲਕ ਥੀਸਲ ਬੋਲਿਆ ਜਾਂਦਾ ਹੈ ਔਰ ਆਮ ਪੰਜਾਬੀ ਦੇ ਵਿੱਚ ਜਾਂ ਉਰਦੂ ਦੇ ਵਿੱਚ ਇਸਨੂੰ ਜਿਗਰ ਕਟਾਰਾ ਬੋਲਿਆ ਜਾਂਦਾ। ਔਰ ਇਹ ਵਾਲੀ ਬੂਟੀ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ ਇਹ ਅਸਲ ਊਂਟ ਕਟਾਰਾ ਹੈ, ਜਿਸ ਦਾ ਤਿੱਬੀ ਕਿਤਾਬਾਂ ਦੇ ਵਿੱਚ ਜ਼ਿਕਰ ਮਿਲਦਾ ਹੈ। ਔਰ ਅਸੀਂ ਇਹ ਚੀਜ਼ ਵੀ, ਮਤਲਬ ਇਹ ਗਲਤ ਫਹਿਮੀ ਅਸੀਂ ਦੂਰ ਕਰਨ ਵਾਸਤੇ ਇਹ ਵੀਡੀਓ ਬਣਾਈਏ ਤਾਂ ਕਿ ਠੀਕ ਤਰੀਕੇ ਨਾਲ ਲੋਕਾਂ ਸਾਰਿਆਂ ਨੂੰ ਪਹਿਚਾਣ ਹੋ ਜਾਵੇ। ਅਗਰ ਇਸ ਦੇ ਫਾਇਦ ਦੇ ਉੱਤੇ ਅਸੀਂ ਗੱਲ ਕਰੀਏ ਤਾਂ ਇਹ ਬਲਗਮੀ ਖਾਂਸੀ ਵਾਸਤੇ, ਅਮਰਾਜ਼ ਮੇਦਾ ਵਾਸਤੇ, ਅਮਰਾਜ਼ ਮਰਦਾਂ ਵਾਸਤੇ, ਖਸੂਸੀ ਤੌਰ 'ਤੇ ਅਮਸਾਕ ਵਾਸਤੇ ਇਹ ਨਹਾਇਤ ਹੀ ਮੁਫੀਦ ਚੀਜ਼ ਹੈ। ਇਸ ਤੋਂ ਇਲਾਵਾ ਅਮਰਾਜ਼ ਜ਼ਨਾਮ ਵਾਸਤੇ, ਖਸੂਸੀ ਤੌਰ 'ਤੇ ਅਸਰੇ ਵਲਾਦਤ ਵਾਸਤੇ, ਇਸ ਦੀ ਜੜ ਪੀਸ 'ਤੇ ਪੀਸ ਕੇ ਅਤੇ ਪੇਟ ਦੇ ਉੱਤੇ ਲੇਪ ਕਰਨ ਨਾਲ ਬੱਚਾ ਬਆਸਾਨੀ ਨਾਲ ਪੈਦਾ ਹੋ ਸਕਦਾ ਹੈ। ਇਸ ਤੋਂ ਇਲਾਵਾ ਅਮਰਾਜ਼ ਜਿਲਦ ਵਾਸਤੇ, ਇਸ ਨੂੰ ਇਸ ਦੀ ਜੜ ਜਿਹੜੀ ਸਾਇਆ ਵਿੱਚ ਖੁਸ਼ ਕਰਕੇ ਬਕਦਰ 3 ਮਾਸ਼ਾ ਖਿਲਾਉਣਾ ਨਹਾਇਤ ਹੀ ਮੁਫੀਦ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਮਰਜ਼ਾਂ ਦੇ ਵਾਸਤੇ ਇਹ ਬੜਾ ਮੁਫੀਦ ਖਿਆਲ ਕੀਤਾ ਜਾਂਦਾ ਹੈ। ਖਸੂਸੀ ਤੌਰ 'ਤੇ ਮਰਦਾਨਾ ਅਮਰਾਜ਼ ਵਾਸਤੇ ਵੀ ਇਹ ਬਿਹਤਰੀਨ ਜ਼ਬਰਦਸਤ ਚੀਜ਼ ਹੈ। ਸੁਜ਼ਾਕ ਵਾਸਤੇ ਇਸ ਦੀ ਜੜ ਤਾਲ ਮਖਾਨਾ ਦੇ ਹਮ ਵਜ਼ਨ ਸਫੂਫ ਕਰਕੇ ਬਰਾਬਰ ਸ਼ੱਕਰ ਦੇ ਵਿੱਚ ਮਿਕਸ ਕਰਕੇ ਉਸਨੂੰ, ਮਤਲਬ ਜਾਂ ਤਾਂ ਗੋਟਾ ਬਣਾ ਕੇ ਪਿਲਾ ਦਿਓ ਜਾਂ ਇਸਨੂੰ ਇਸੇ ਤਰੀਕੇ ਨਾਲ ਮਤਲਬ ਹਰ ਰੋਜ਼ ਖਿਲਾਉਂਦੇ ਰਹੋ, ਇਸ ਦੇ ਨਾਲ ਸੁਜ਼ਾਕ ਵੀ ਖਤਮ ਹੋ ਜਾਂਦਾ ਹੈ। ਇਹ ਤਬਾਹ ਸੇ ਬੋਲ ਵਾਸਤੇ ਇਸ ਦੀ ਜੜ ਨੂੰ ਪੀਸ ਕੇ ਪਾਣੀ ਦੇ ਵਿੱਚ ਜੋਸ਼ ਦੇ ਕੇ ਇਸਤੇਮਾਲ ਕਰਨ ਨਾਲ ਪਿਸ਼ਾਬ ਖੁੱਲ ਜਾਂਦਾ ਹੈ। ਬੰਦ ਜਿੰਨਾ ਵੀ ਮਤਲਬ ਦਿਨਾਂ ਦਾ ਬੰਦ ਪਿਸ਼ਾਬ ਹੋਵੇ ਇਸ ਦੀ ਜੜ ਪਿਲਾਵਣ ਨਾਲ ਪਿਸ਼ਾਬ ਇਹ ਖੋਲ ਦਿੰਦਾ ਹੈ। ਇਹਦੇ ਕੰਡੇ ਇਸੇ ਤਰੀਕੇ ਨਾਲ ਹਰ ਸਾਈਡ ਦੇ ਉੱਤੇ ਇਸਦੇ ਫਲ ਦੇ ਕੰਡੇ ਫੈਲੇ ਹੁੰਦੇ ਨੇ ਔਰ ਇਸ ਦਾ ਫਲ ਜਿਹੜਾ ਹੈ ਮਿਸਲ, ਮਤਲਬ ਤਕਰੀਬਨ ਅਖਰੋਟ ਦੇ ਬਰਾਬਰ ਹੁੰਦਾ ਹੈ ਔਰ ਅਖਰੋਟ ਜਿੰਨਾ ਹੀ ਇਸਦਾ ਫਲ ਹੁੰਦਾ ਹੈ। ਔਰ ਇਸ ਦੀ ਜੜ ਜ਼ਿਆਦਾਤਰ ਇਸਤੇਮਾਲ ਕੀਤੀ ਜਾਂਦੀ ਹੈ। ਜੜ ਇਸ ਦੀ ਕੱਢ ਕੇ ਉਸ ਦੀ ਜੜ ਦਾ ਛਿਲਕਾ ਜਿਹੜਾ ਹੈ ਉਹ ਦਵਾਈਆਂ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ। ਬਾਜ਼ ਲੋਕ ਇਸ ਗਲਤ ਫਹਿਮੀ ਦੇ ਵਿੱਚ ਮੁਬਤਲਾ ਨੇ ਕਿ ਊਂਟ ਕਟਾਰਾ ਮਿਲਕ ਥੀਸਲ ਨੂੰ ਹੀ, ਜਿਗਰ ਕਟਾਰੇ ਨੂੰ ਹੀ ਊਂਟ ਕਟਾਰਾ ਬੋਲਿਆ ਜਾਂਦਾ, ਲੇਕਿਨ ਅਸਲ ਊਂਟ ਕਟਾਰਾ ਇਹ ਵਾਲਾ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ। ਐਂਡ 'ਤੇ ਤਸਵੀਰਾਂ ਦੇ ਨਾਲ ਵੀ ਮੈਂ ਲਾ ਕੇ ਵਿਖਾ ਦਿਆਂਗਾ ਔਰ ਤੁਹਾਨੂੰ ਤਸੱਲੀ ਨਾਲ ਵਿਖਾ ਦਿਆਂਗਾ ਕਿ ਇਹ ਊਂਟ ਕਟਾਰਾ ਹੈ, ਇਹ ਅਸਲ ਵਾਲਾ ਊਂਟ ਕਟਾਰਾ ਹੈ। ਇਹ ਹੀ ਤਮਾਮ ਮਤਲਬ ਤਿੱਬੀ ਕਿਤਾਬਾਂ ਦੇ ਵਿੱਚ ਊਂਟ ਕਟਾਰਾ ਦਾ ਜਿੱਥੇ ਜ਼ਿਕਰ ਆਏਗਾ ਤੁਹਾਨੂੰ ਜਿਹੜੀ ਬੂਟੀ ਤੁਸੀਂ ਊਂਟ ਕਟਾਰਾ ਦੇ ਤੌਰ 'ਤੇ ਇਸਤੇਮਾਲ ਕਰੋਗੇ ਉਹ ਇਹ ਵਾਲੀ ਬੂਟੀ ਹੈ, ਇਹ ਊਂਟ ਕਟਾਰਾ ਹੈ। ਦੂਸਰੇ ਵਾਲਾ ਜਿਗਰ ਕਟਾਰਾ ਹੈ ਜਿਸ ਦੇ ਵਿੱਚ ਸਿਲੀਬਮ ਮਰੀਨੀਅਮ ਹੈ ਔਰ ਜਿਗਰ ਦੇ ਮੁਰਦਾ ਟਿਸ਼ੂਜ਼ ਨੂੰ ਜ਼ਿੰਦਾ ਕਰਨ ਦਾ ਉਹ ਕੰਮ ਕਰਦਾ ਹੈ। ਲੇਕਿਨ ਇਹ ਵਾਲਾ ਜਿਹੜਾ ਹੈ ਇਹਦੇ ਅਲੱਗ ਫਾਇਦ ਨੇ, ਉਸਦੇ ਅਲੱਗ ਫਾਇਦ ਨੇ, ਇਹਨਾਂ ਦੇ ਫਾਇਦ ਦੇ ਵਿੱਚ ਬੜਾ ਡਿਫਰੈਂਸ ਹੈ। ਇਸ ਨੂੰ ਜਦੋਂ ਅਸੀਂ ਇਸਤੇਮਾਲ ਕਰਾਂਗੇ ਖਸੂਸੀ ਤੌਰ 'ਤੇ ਮਰਦਾਨਾ ਅਮਰਾਜ਼ ਵਾਸਤੇ ਔਰ ਔਰਤਾਂ ਦੇ ਅਮਰਾਜ਼ ਵਾਸਤੇ ਅਸੀਂ ਇਸ ਨੂੰ ਇਸਤੇਮਾਲ ਕਰਾਂਗੇ ਔਰ ਅਮਰਾਜ਼ ਜਿਲਦ ਵਾਸਤੇ ਇਸਤੇਮਾਲ ਕਰਾਂਗੇ, ਮੇਦੇ ਵਾਸਤੇ ਇਸਤੇਮਾਲ ਕਰਾਂਗੇ ਔਰ ਖਾਂਸੀ ਔਰ ਸੀਨੇ ਵਗੈਰਾ ਵਾਸਤੇ ਅਸੀਂ ਇਸਤੇਮਾਲ ਕਰਾਂਗੇ, ਜਦੋਂ ਅਸੀਂ ਮਿਲਕ ਥੀਸਲ ਜਾਂ ਜਿਗਰ ਕਟਾਰਾ ਇਸਤੇਮਾਲ ਕਰਾਂਗੇ ਉਸ ਨੂੰ ਅਸੀਂ ਸਿਰਫ ਯਰਕਾਨ ਵਾਸਤੇ, ਜਿਗਰ ਦੇ ਅਮਰਾਜ਼ ਵਾਸਤੇ ਔਰ ਕੈਂਸਰ ਵਾਸਤੇ ਅਸੀਂ ਇਸਤੇਮਾਲ ਕਰਾਂਗੇ। ਇਹ ਚੀਜ਼ ਖਸੂਸੀ ਤੌਰ 'ਤੇ ਜ਼ਿਹਨ ਦੇ ਵਿੱਚ ਬਿਠਾ ਲਓ ਕਿ ਜਿਹੜੀ ਬੂਟੀਆਂ ਦੇ ਵਿੱਚ ਅਭਾਮ ਪੈਦਾ ਹੋ ਚੁੱਕਿਆ ਹੈ ਔਰ ਹਰ ਬੰਦਾ ਆਪਣੀ ਚੀਜ਼ ਦੱਸ ਰਿਹਾ ਹੈ, ਕਿਸੇ ਨੂੰ ਕਿਸੇ ਮਤਲਬ ਕਨਫਰਮ ਨਹੀਂ ਹੈ ਕਿ ਅਸਲ ਚੀਜ਼ ਕੀ ਹੈ। ਹੁਣ ਇਹ ਵਾਲਾ ਊਂਟ ਕਟਾਰਾ ਹੈ ਔਰ ਇਹ ਵਾਲਾ ਜਿਗਰ ਕਟਾਰਾ ਹੈ।